नाम दे विच फेलियर खत्म हो रहा है यीशु दे नाम दे विच। मैं कह फेलियर खत्म हो रहा जिन्हें लोग सुन रहे ने हर वो फेलियर खत्म हो यीशु दे नाम सब लोग परमेश्वर तेरे वचन च लिखा जिशाया 10:27 दे नाल अभिषेक के कारण तेरा हर जुआ तोड़ दिता जाएगा। कमांड करो मैं रेड काली आत्मा देख रहा हूँ। आई कमांड यू सब बोलो परमेश्वर तेरे इंजल आने से वक्त के दा सिर कुचल देने जिन्हें लोग सुन रहे हैं। मेरे जीजू आज आनंद बढ़ रहा है। आज अलग किस्म का आनंद मैं फील कर रहा हूँ। मैं करण छुटते देख रहा कराने छुटते देख रहा बीमारियां निकल दिया देख रहा हर खुदा दे दास देख रहा और अभिषेक देख रहा दोनों दोनों संतान मैं देख रहा बड़े संतान और अभिषेक बाइबल कह रही है कि देखो पिछे मुड़न वाले की गलती है अगे चलाने वाला तैयार है किन्ने लोग सुनते परमेश्वर दा आत्मा कह रहा कि अगे चलाने वाला तैयार है पिछे मुड़न वाले की गलती है। अभिषेक प्रभु करके तेरे उपर मैं बहुत वड्डी अनाइंट नूं देख रहा यीशु दे नाम दे विच बहुत वड्डा अनाइंट प्रभु जी करे मैं तेरे उपर देख रहा तेरे दिमाग दे विच जो भी गलतियां चीजां वा डांट उन्हां नूं पके हजूरी होवे तेरी नासरी ऐसा फजल कर यीशु नासरी ऐसा फजल कर यीशु नासरी। परमेश्वर दादा मगर दादा और दोनों बाइबल च पढ़ो प्रार्थना च पढ़ो मजाक नहीं प्रभु जी कह रहे मैं सप्पां दे जोड़े देख रहा जो लड़ा रहे ने हाथ चुक दो उपर हाथ खड़े करके बोलो परमेश्वर मैं तैयार हां लड़ांगा और जीतांगा तेरा वादा सच्चा परमेश्वर मैं उस परमेश्वर की महिमा करदा जो सच्चा और जूंदा परमेश्वर है। अज पिता तेरी महिमा मैं करांगा हर वो चीज जो दुष्ट दी और तो वो नाश है मेरे जीवन चो कमांड करो कमांड करो हुक्म दो हुक्म दो हुक्म दो परमेश्वर आत्मा दख रहा सिस्टर दे बारे मनी परमेश्वर आत्मा कह रहा तेरा परिवार नहीं मन दिया वो नहीं मन दी पर प्रभु जी कह रहे कि तू मैनू जान दी मैं कौन है प्रभु कह रहे कि मोह वा जो कोई नहीं है मजाक नहीं प्रभु जी कह रहे कि मैं तुहाडी लाइफ देख रहा की हो रहा मैं टेबल नूं तेरे पिछली साइड से देख रहा काला साया पिछली साइड से देख रहा वो दुष्ट दी अंगा नूं देख रहा जो तेरे उपर अटैक कर रहे ने दमाकी परमेश्वर आत्मा कह रहा देख इस जगह तो आम नहीं है जेडे लोग इस जगह तो सेम वापस नहीं जाएंगे ये डिकलरेशन प्रभु कह रहे कि उन्होंने लोगों के वास्ते जेडे लोग लगातार परमेश्वर की महिमा करते हैं रोज की रोटी परमेश्वर का वचन सब तो बेस्ट बना जिन्हें लोग सुनते हैं मनी परमेश्वर आत्मा कह रहा कि अपने हाथ खड़े करके बोल कि प्रभु मैं नहीं जानती की है जो तू चाहता वह हो वचना च रहना प्रेर च रहना अलगताई च रहना किसी के मगर नहीं लगना और परमेश्वर का धन्यवाद करना बंद नहीं करना और धन्यवाद तो बाद दो गल्लां लड़ना
ਤੇ ਝਗੜਨਾ ਬੰਦ ਕਰਨਾ। ਬਾਈਬਲ ਨੂੰ ਪੜ੍ਹ ਕੇ ਇੱਕ ਦੂਸਰੇ ਦੇ ਵਾਸਤੇ ਦਇਆ ਔਰ ਮਾਫੀ ਦੀ ਪ੍ਰੇਰ ਕਰਨੀ ਹੈ। ਤੋ ਮੰਗੋਗੇ ਦਿਆ ਜਾਏਗਾ, ਢੂੰਡੋਗੇ ਪਾਓਗੇ, ਖੜਕਾਓਗੇ ਖੁੱਲ ਜਾਏਗਾ। ਸਭ ਬੋਲੇ ਆਮੀ ਆਮੀ। ਉਹ ਕੁਛ ਵੀ ਹੋਵੇ ਮੈਂ ਕਿਹਾ ਖੁੱਲ ਰਿਹਾ ਵਾ, ਬੱਦੇ ਜਿਹੜੇ ਆ ਖੁੱਲ ਰਹੇ ਨੇ ਯਿਸੂ ਦੇ ਨਾਮ ਦੇ ਵਿੱਚ। ਬਲੈਸਿੰਗ ਇਕੱਲੀ ਨਹੀਂ, ਪ੍ਰਭੂ ਕਹਿ ਰਿਹਾ ਕਿ ਆਪਣੇ ਆਪ ਨੂੰ ਮੇਰੇ ਹੱਥ 'ਚ ਦਿਓ, ਮੈਂ ਕਰਾਂਗਾ, ਮੈਂ ਕਰਾਂਗਾ। ਆਪਣੇ ਹੱਥ ਖੜੇ ਕਰੋ ਅਮੈਰੀਕਨ ਹੀਲਿੰਗ ਦੇ ਨਾਲ। ਸ਼ੁਭ ਜੀ ਨੂੰ ਸੁਣਨਾ ਚਾਹੁੰਦੇ ਅਮੈਰੀਕਨ ਹੀਲਿੰਗ ਦੇ ਨਾਲ। ਬੱਚੇ ਆਵਾਜ਼ ਨਹੀਂ ਕਰਨੀ, ਪਰਮੇਸ਼ਵਰ ਦੀ ਪ੍ਰੈਜੈਂਸ ਹੈ ਜਿੱਥੇ ਦੀ ਖੜੇ। ਆਪਣੇ ਹੱਥ ਖੜੇ ਕਰੋ ਅਮੈਰੀਕਨ ਹੀਲਿੰਗ ਦੇ ਨਾਲ। ਸ਼ੁਭ ਜੀ ਨੂੰ ਸੁਣਨਾ ਚਾਹੁੰਦੇ, ਆਪਣੇ ਗਲੇ ਨੂੰ ਛੂਹੋ, ਆਪਣੇ ਸਾਥੀ ਨੂੰ ਛੂਹੋ, ਬੇਬੀ ਨੂੰ ਛੂਹੋ, ਘਰ ਨੂੰ ਛੂਹੋ। Be free in the name of Jesus. ਪਰਮੇਸ਼ਰ ਮੈਂ ਆਪਣੇ ਫੈਮਿਲੀ ਨੂੰ, ਬੱਚਿਆਂ ਨੂੰ ਛੂਹਣਾ, ਕਵੈਰ ਦੇ ਲੋਕਾਂ ਨੂੰ ਛੂਹਣਾ, ਪ੍ਰਭੂ ਕਲੀਸਿਆ ਨੂੰ ਛੂਹਣਾ, ਕਲੀਸਿਆ ਦੀ ਗਰੋਥ ਨੂੰ ਛੂਹਣਾ। ਮੇਰੇ ਪਿਤਾ ਜੀ ਹੋਣਾ 14:14 'ਚ ਆਪਣੇ ਆਪ ਨੂੰ ਤੁਹਾਡੇ ਸਮਰਪਿਤ ਕਰਦਾ। ਮੇਰੇ ਪਿਤਾ, ਮੇਰੇ ਜੀਵਨ 'ਚ ਜੋ ਵੀ ਕਮੀਆਂ ਤੁਹਾਡੀ ਮਹਿਮਾ ਦੇ ਦੁਆਰਾ ਨਿਕਲ ਜਾਣ ਪ੍ਰਭੂ। ਮੈਂ ਆਪਣੇ ਪਰਿਵਾਰ ਨੂੰ ਛੂਹਣਾ, ਆਪਣੇ ਫਾਦਰ ਨੂੰ ਛੂਹਣਾ, ਪਾਸਟਰ ਪਾਲ ਜੀ ਨੂੰ ਛੂਹਣਾ, ਔਰ ਜਿੰਨੇ ਵੀ ਤੁਹਾਡੇ ਅੱਗੇ ਦਾਸ ਨੇ ਸਭ ਨੂੰ ਛੂਹਣਾ ਮੇਰੇ ਅੱਬਾ। ਇਹ ਚਰਚ ਦੀ ਗਰੋਥ ਬੜੇ ਪ੍ਰਭੂ, ਇਹ ਓਨਰ ਪ੍ਰਭੂ ਜੀ ਤੁਸੀਂ ਆਪਣੇ ਬੱਚੇ ਨੂੰ ਦਿੱਤਾ। ਮੈਂ ਇਸੇ ਯੋਗੇ ਨਹੀਂ ਮੇਰੇ ਪਿਤਾ, ਤੇਰੇ ਬੱਚੇ 'ਚ ਲਿਖਿਆ ਮੈਂ ਜਗਤ ਦੇ ਮੂਰਖਾਂ ਨੂੰ ਚਾਹੁੰਦਾ। ਥੈਂਕ ਯੂ ਫਾਦਰ। ਸ਼ੈਤਾਨ ਨੂੰ ਅੱਗ ਲੱਗਣੀ, ਗਵਾਈਆਂ ਜਦੋਂ ਹੋਣਗੀਆਂ, ਸ਼ੈਤਾਨ ਨੂੰ ਅੱਗ ਲੱਗਣੀ, ਹੋ ਰਿਹਾਈਆਂ ਜਦੋਂ ਹੋਣਗੀਆਂ, ਸ਼ੈਤਾਨ ਨੂੰ ਅੱਗ ਲੱਗਣੀ, ਰਿਹਾਈਆਂ ਜਦੋਂ ਹੋਣਗੀਆਂ, ਸ਼ੈਤਾਨ ਨੂੰ ਅੱਗ ਲੱਗਣੀ, ਗਵਾਈਆਂ ਜਦੋਂ ਹੋਣਗੀਆਂ, ਸ਼ੈਤਾਨ ਨੂੰ ਅੱਗ ਲੱਗਣੀ। ਸਮਾ ਮਨ ਨਮਹਿੰਦ ਨਮ ਸਿੱਖ ਨਮ ਸ਼ੰਦ ਨਮ ਨਕਮਲ ਸੰਧੋ ਨਮ ਨਖੰਦ ਨਮ ਸਿੱਖ ਨਿ ਬਿਸ਼ੰਦ ਨਮ ਨ ਸੁਪਰ ਸ਼ੈਤਾਨ ਨੂੰ ਅੱਗ ਲੱਗਣੀ ਤਬਾਈ ਤੁਹਾਡੇ ਗਿਆ ਫਾਇਰ ਹੋਲੀ ਗੋਸ ਬਿਮਾਰੀਆਂ ਦੀ ਤਬਾਈ ਨੂੰ ਅੱਗ ਲੱਗਣੀ। ਆਮੀਨ ਆਮੀਨ। ਮੈਂ ਸਿਸਟਰ ਨੂੰ ਦੇਖ ਰਿਹਾ ਪਿਛਲੀ ਸਾਈਡ ਤੇ, ਹੋਲੀ ਸਪਿਰਿਟ ਦੇ ਕਰੇ ਜੋ ਮਜੀਟੇ ਤੋਂ ਭੈਣ ਪ੍ਰੋਬਲਮ 'ਚ ਆ, ਉਹਦੀ ਜ਼ਿੰਦਗੀ 'ਚ ਦੋ ਚੀਜ਼ਾਂ ਦੀ ਘਾਟ ਆ, ਧੰਨਵਾਦ ਦੀ, ਵਚਨ ਦੀ। ਪੂਨਾ ਦੀ ਬੇਟੀ ਲਈ ਪ੍ਰਭੂ ਜੀ ਕਹਿ ਰਹੇ ਕਿ ਇਹਨੂੰ ਬੋਲ ਕਿ ਆਪਣੇ ਘਰ ਨੂੰ ਭੁੱਲ ਜਾ, ਵਚਨ ਔਰ ਪ੍ਰਾਰਥਨਾ ਕਰ, ਮੈਂ ਚੰਗਾ ਕਰਾਂਗਾ। ਰਿਸੀਵ ਰਾਈਟ ਨਾਓ, ਰਿਸੀਵ। ਔਰ ਪਰਮੇਸ਼ਵਰ ਦਾ ਆਤਮਾ ਕਹਿ ਰਿਹਾ ਕਿ ਜਿੰਨੇ ਲੋਕ ਇਹ ਜਗ੍ਹਾ 'ਤੇ ਬੈਠੇ ਆ, ਅੱਜ ਸੱਚ ਦੀ ਬੰਦਗੀ ਨੂੰ ਤੁਸੀਂ ਦੇਖ ਰਹੇ ਜਿਹੜੀ ਜਗ੍ਹਾ 'ਤੇ ਹੋਲੀ ਸਪਿਰਿਟ ਆਪਣੇ ਕੰਮਾਂ ਨੂੰ ਕਰ ਰਿਹਾ। ਸ਼ਿਮਾਨਾ ਖੰਦੇ ਸ਼ਕੋ ਮਿਸ਼ਾ ਤੂੰ ਨਾ ਪਾਤੀਆਂ, ਮੇਰਾ ਬਲੀ ਵੀ ਯਹਾਵਾ ਤੂੰ, ਤੇ ਚਿਟਾਨ ਯਹਾਵਾ ਤੂੰ, ਮੇਰਾ ਬਲੀ ਵੀ ਯਹਾਵਾ ਤੂੰ, ਤੇ ਚਿਟਾਨ ਯਹਾਵਾ ਤੂੰ, ਹੋ ਮੇਰੇ ਲੁਕਣ ਦੀ ਤਾਂ ਵੀ ਤੂੰ, ਮੇਰਾ ਮਾਨ ਯਹਾਵਾ। ਆਪਣੇ ਦਿਲਾਂ ਨੂੰ ਖੋਲ ਦੋ ਪਲੀਜ਼। ਕਿਨੀ ਦੀ ਤੂੰ ਮੇਰਾ ਮਾਨ, ਹੋ ਮੈਨੂੰ ਵਿੱਚ ਅਸਮਾਨਾ ਦੇ, ਹੋ ਯਿਸੂ ਰਾਜਾ ਵੀ ਨਜ਼ਰ ਆਵੇ, ਹੋ ਮੈਨੂੰ ਵਿੱਚ ਅਸਮਾਨਾ ਦੇ। ਅੰਦਾ ਨਮਾ ਸਾਖਾ ਨਮਾ ਸ਼ਿੰਦੂ ਨਬਾ ਨਾ ਦੁਆਰਾ ਵੈਸ਼ਿੰਦਨ ਵੈਸ਼ਿਫਾ, ਹੋ ਮਿੱਠਾ ਨਾਮ ਯਹਾਵਾ ਮੇਰੇ ਦਿਲ ਵਿੱਚ ਵਸ ਜਾਵੇ। ਸ਼ਾਮਾ ਦੀ ਕੇਲੇ ਵਿੱਚ ਸ਼ੁਪਾ ਨਾ ਕਾਂਦਾ ਵਸਿਕਾ, ਪਰਮੇਸ਼ਵਰ ਤੁਹਾਡਾ ਚੰਗਾ ਕਰਨ ਵਾਲਾ ਹੱਥ ਉਤਰੇ ਉਤਰੇ ਮੇਰੇ ਪਰਮੇਸ਼ਵਰ, ਕਿੱਲਾਂ ਵਾਲਾ ਹੱਥ ਛੂਵੇ, ਬਿਮਾਰਾਂ ਨੂੰ ਛੂਵੇ ਪ੍ਰਭੂ। ਡਿਕਲਰੇਸ਼ਨ ਬੜੇ, ਸਾਮਰਤ ਬੜੇ, ਅਭਿਸ਼ੇਕ ਹੋ ਰਾਈਟ ਨਾਓ। ਮੇਰੇ ਦਿਲ ਵਿੱਚ ਵਸ ਜਾਵੇ,
ओलाया यकिया से जूनी वाली नू अज दरे शिव का देने नू मैं सप्पा दे जोड़े वेख रहा जेडे रो रहे हैं की हो रहा वा साड़ी मंदी हालत हो रही है ये रुक नहीं रहा दस रहा वा लोग कर रहे हैं आते मैनू तंग करते हैं सिख के मैनू कुटदे हैं परमेश्वर आत्मा कह रहा है कि देखो शैतान रो रहा जिन्हें लोग सुन रहे शैतान ताडे को डरता जिन्हें लोग सुन रहे शैतान डरता ताडे को कलीसिया नु बोल तुसी आमनी जे तुसी बहुत ही वड्डी ऑनेंटिक नु पाया जिन्हें लोग सुन रहे दुष्ट शर्मिंदा मैं कहता ताडे को पवित्र आत्मा कह रहा है देखो अज तुसी परमेश्वर दे महान प्लानिंग नु अपने जीवन दे अंदर जिन्हें लोग वर्शिप कर रहे मंग रहे दिल तो हो रहा यीशु दे नाम दे विच हॉस्पिटल खाली हो रहे ने यीशु दे नाम दे विच बीमारियां वाले छुट रहे ने यीशु दे नाम दे विच मैं कहा हर वो एक्सीडेंट गेट आउट हो जाए यीशु दे सामर्थी नाम च जो कहता हो गया और परमेश्वर अज दी मीटिंग दे विच सब तो ज्यादा उन्होंने लोगों नु प्यार कर रहे जेडे लोग दिल तो गा रहे हैं और दिल तो खुदा दे मसा नु सुन रहे और बोल रहे ने इन्ना पापा दे समंदरा चो अज पार लगा दे मैनू इन्ना पापा दे समंदरा चो अज पार लगा दे मैनू ओ मैनू बिच से माना दे ਹੋਈ ਸੂਰਾ ਜਾਗੀ ਨਜ਼ਰ ਆਵੇ ਅੱਜ ਦੀ ਜਿਹੜੀ ਵਰਸ਼ਿਪ ਆ ਇਹ ਬਿਲਕੁਲ ਸਲੋ ਮੋਸ਼ਨ ਆ ਔਰ ਸਲੋ ਮੋਸ਼ਨ 'ਚ ਪਰਮੇਸ਼ਵਰ ਜ਼ਿਆਦਾ ਦੱਸਦਾ ਕਿਉਂਕਿ ਜਦੋਂ ਜ਼ਿਆਦਾ ਤਕੜ ਤਕੜ ਹੁੰਦੀ ਹੈ ਉਦੋਂ ਸਾਡਾ ਧਿਆਨ ਉੱਧਰ ਹੋ ਜਾਂਦਾ ਜਿੰਨਾ ਤੁਸੀਂ ਆਰਾਮ ਦੀ ਵਰਸ਼ਿਪ ਕਰੋਗੇ ਪਰਮੇਸ਼ਵਰ ਤੁਹਾਨੂੰ ਬੇਹੱਦ ਪਿਆਰ ਕਰੇਗਾ ਪਰਮੇਸ਼ਵਰ ਕਿਸੇ ਨੂੰ ਤੰਗ ਨਹੀਂ ਕਰਨਾ ਚਾਹੁੰਦੇ ਕੋਈ ਸਾਡੀ ਆਵਾਜ਼ ਤੋਂ ਡਿਸਟਰਬ ਹੋਏ ਪ੍ਰਭੂ ਕਹਿ ਰਿਹਾ ਕਿ ਪਰਮੇਸ਼ਵਰ ਦੂਰ ਨਹੀਂ ਆ ਨਹੀਂ ਤੁਹਾਨੂੰ ਲੱਗਦਾ ਮੈਂ ਪ੍ਰਭੂ ਕਹਿ ਰਿਹਾ ਕਿ ਦੂਰ ਆ ਮੈਂ ਹਰ ਇੱਕ ਦੇ ਨਾਲ ਪਿਆਰ ਕਰਦਾ ਜਿਹਨੇ ਲੋਕ ਸੁਣਦੇ ਆ ਉਹ ਡੇਵਲ ਪ੍ਰਭੂ ਜੀ ਕਹਿ ਰਿਹਾ ਕਿ ਰੋਕਦਾ ਕਿ ਨਹੀਂ ਜਾਣਾ ਪਰ ਤੁਹਾਨੂੰ ਪਤਾ ਵਾ ਕਿ ਉਹਦੀ ਨਹੀਂ ਸੁਣਨੀ ਉਹਦੀ ਸੁਣਨੀ ਆ ਜੋ ਕਹਿ ਰਿਹਾ ਵੀ ਤੁਸੀਂ ਆਉਣਾ ਵਾ ਤੁਸੀਂ ਵਧਣਾ ਵਾ ਤੁਸੀਂ ਵੱਧ ਰਹੇ ਜੀ ਯਿਸੂ ਦੇ ਨਾਮ ਦੇ ਵਿੱਚ ਬਾਜੇ ਰੇ ਯਿਸੂ ਕਾ ਨਾਮ ਤੇਰੇ ਬਿਗੜੇ ਬਣੇਗੇ ਕਾਮ ਜਿਹਨੇ ਲੋਕ ਸੁਣਦੇ ਰਿਸੀਵ ਕਰੋ ਰਿਸੀਵ ਰਿਸੀਵ ਇੱਕ ਸਿਸਟਰ ਨੂੰ ਮੈਂ ਦੇਖ ਰਿਹਾ ਫਿਰ ਬੱਚਿਆਂ ਨੂੰ ਲੈ ਕੇ ਪਤੀ ਨੂੰ ਲੈ ਕੇ ਪਰੇਸ਼ਾਨ ਆ ਬੂਨਾ ਪ੍ਰਭੂ ਜੀ ਕਹਿ ਰਹੇ ਕਿ ਇਹਨੂੰ ਬੋਲ ਕੇ ਆਪਣੇ ਘਰ 'ਚ ਧੰਨਵਾਦ ਕਰਨਾ ਸ਼ੁਰੂ ਕਰ ਤੇਰਾ ਵਚਨ ਪ੍ਰੇਰ ਨਹੀਂ ਆ ਮਜ਼ਾਕ ਕਰਨ ਵਾਲੇ ਜਿੰਨੇ ਵੀ ਲੋਕ ਇਹ ਜਗ੍ਹਾ 'ਤੇ ਆ ਮਜ਼ਾਕ ਦਾ ਮਤਲਬ ਪ੍ਰੇਰ ਨਹੀਂ ਵਚਨ ਦੀ ਸਮਝ ਨਹੀਂ ਬੱਚਿਆਂ ਦੀ ਖਿੱਚ ਖਿੱਚ ਨੂੰ ਪ੍ਰਭੂ ਜੀ ਕਹਿ ਰਹੇ ਕਿ ਬੰਦ ਕਰੋ ਔਰ ਧੰਨਵਾਦ ਵਧਾਓ ਜਿੰਨੇ ਲੋਕ ਸੁਣਦੇ ਆ ਦਇਆ ਕਰੋ ਮਾਫ ਕਰੋ ਰੋਜ਼ ਦੀ ਰੋਟੀ ਪ੍ਰਭੂ ਕਰਕੇ ਮੇਰਾ ਵਚਨ ਆ ਜਿਹਨੂੰ ਪੜ੍ਹਨ ਤੋਂ ਬਿਨਾਂ ਤੁਸੀਂ ਨਹੀਂ ਰਹਿਣਾ ਕਰਨ ਤੋਂ ਬਿਨਾਂ ਨਹੀਂ ਰਹਿਣਾ ਕੰਮਾਂ ਦੀ ਚਿੰਤਾ ਨਾ ਕਰੋ ਪ੍ਰਭੂ ਜੀ ਕਰੇ ਕੰਮ ਤੁਹਾਨੂੰ ਦਿੱਤੇ ਜਾ ਰਹੇ ਨੇ ਯਿਸੂ ਦੇ ਨਾਮ ਦੇ ਵਿੱਚ ਅੱਜ ਦੀ ਮੀਟਿੰਗ 'ਚ ਪ੍ਰਭੂ ਜੀ ਕਰਕੇ ਮੈਂ ਉਹ ਕੰਮ ਕਰਾਂਗਾ ਜਿਹੜੇ ਤੁਸੀਂ ਸੋਚੇ ਨਹੀਂ ਮੈਂ ਘਰ ਦੀਆਂ ਚੀਜ਼ਾਂ ਨੂੰ ਨਹੀਂ ਮੈਂ ਬੱਚੇ ਨੂੰ ਦੱਸਾਂਗਾ ਕਦੀ ਵਚਨ ਪੜ੍ਹਨਾ ਬੱਚਿਆਂ ਨੂੰ ਮਾਰਨਾ ਨਹੀਂ ਉਹਦੇ ਲਈ ਪ੍ਰੇਅਰ ਕਰਨੀ ਹੈ ਮੈਂ ਸੱਪ ਦੀ ਸਪਿਰਿਟ ਨੂੰ ਦੇਖ ਰਿਹਾ ਜੋ ਮੰਡਲੀ ਨੂੰ ਖਾਣਾ ਚਾਹੁੰਦੀ ਆ ਕਿ ਨਾ ਜਾ ਰਹਿਣ ਦੇ ਕੀ ਕਰਨਾ ਜਾ ਕੇ ਪ੍ਰਭੂ ਕਹਿ ਰਹੇ ਕਿ ਮੈਂ ਸਿਸਟਰ ਨੂੰ ਦੇਖ ਰਿਹਾ ਯਸ ਨੂੰ ਪ੍ਰਭੂ ਕਹਿ ਰਹੇ ਕਿ ਯਸ ਏ ਤੇਰੇ ਨਾਲ ਹੋ ਰਿਹਾ ਵਾ ਔਰ ਆਤਮਾ ਤੇਰੇ ਨਾਲ ਪਿਆਰ ਕਰਦਾ ਤੈਨੂੰ ਵੱਡਾ ਕੰਮ ਦੇ ਰਿਹਾ ਵਾ ਤੂੰ ਕਰ ਨੂੰ ਤੇ ਕੰਮ ਨੂੰ ਪਿਆਰ ਕਰਦੀ ਆ ਪਰ ਪਰਮੇਸ਼ੁਰ ਤੈਨੂੰ ਪਿਆਰ ਕਰਦਾ ਕਿ ਤੂੰ ਉਹਦੇ ਕੰਮ ਕਰ ਉਹ ਤੈਨੂੰ ਦੇ ਰਿਹਾ ਸਿਸਟਰ ਕੁਲਦੀਪ ਪ੍ਰਭੂ ਜੀ ਕਰਕੇ ਤੇਰੀ ਪ੍ਰਾਰਥਨਾ
ਟੈਸਟ ਆ ਵਰਦਾਨ ਪ੍ਰਭੂ ਕਹਿ ਰਿਹਾ ਕਿ ਤੈਨੂੰ ਆਲਰੇਡੀ ਮਿਲੇ ਨੇ ਕੰਮ ਕਰ ਪਰਮੇਸ਼ਵਰ ਦਾ ਆਮੇਨ ਸਭ ਨੂੰ ਜਾ ਕੇ ਵਚਨ ਦੇ ਗਵਾਹੀਆਂ ਦੇ ਇਹ ਤੁਹਾਡੀ ਡਿਊਟੀ ਆ ਔਰ ਪ੍ਰਭੂ ਕਹਿ ਰਿਹਾ ਕਿ ਰੁਕੇ ਜਿਹੜੇ ਲੋਕ ਆ ਉਹ ਆ ਰਹੇ ਨੇ ਯਿਸੂ ਦੇ ਨਾਮ ਦੇ ਵਿੱਚ ਜਿੰਨੇ ਵੀ ਗਏ ਆ ਰਹੇ ਨੇ ਯਿਸੂ ਦੇ ਨਾਮ 'ਚ ਮੈਂ ਅਮੇਰਿਕਾ ਫੈਮਿਲੀ ਨੂੰ ਦੇਖ ਰਿਹਾ ਅਮੇਰਿਕਾ ਫੈਮਿਲੀ ਸ਼ੋ ਆਤਮਾ ਦੇ ਵਿੱਚ ਜਿਹੜੇ ਬੈਕ ਸਲਾਈਡ ਆਪਣੇ ਹੱਥ ਖੜੇ ਕਰਕੇ ਜਿਹੋਨਾ 14:14 ਨਾਲ ਮੈਥਿਊ 18:18 'ਚ ਬੰਨਣਾ ਉਹਨਾਂ ਭੈਣ ਭਰਾਵਾਂ ਨੇ ਸ਼ੋਨਾ 7 ਵਾਰ ਆਮੀਨ ਬੋਲਣਾ ਕਿ ਪਰਮੇਸ਼ਵਰ ਜਿੰਨੇ ਵੀ ਸਾਡੇ ਭੈਣ ਭਰਾ ਬੈਕ ਸਲਾਈਡ ਹੋਏ ਅਸੀਂ ਫੇਥ ਕਰਦੇ ਜੋ ਆਵਾਜ਼ ਸਟੇਜ ਤੋਂ ਆਈ ਆ ਇਹ ਦਾਸ ਦੀ ਨਹੀਂ ਆ ਇਹ ਜੀਜਸ ਦੀ ਆਵਾਜ਼ ਆ ਫੇਥ ਕਰਦੀ ਔਰ ਵਿਸ਼ਵਾਸ ਕਰਦੀ ਆ ਕਿ ਹੋ ਚੁੱਕਾ ਯਿਸੂ ਦੇ ਨਾਮ ਦੇ ਵਿੱਚ ਯਿਸੂ ਦੇ ਨਾਮ ਦੇ ਵਿੱਚ ਮੈਂ ਕਿਹਾ ਯਿਸੂ ਦੇ ਨਾਮ ਦੇ ਵਿੱਚ ਥੈਂਕ ਯੂ ਜੀਸਸ ਸ਼ਿਫਾ ਜੋ ਪਰਿਵਾਰ ਪ੍ਰਭੂ ਜੀ ਕਹਿ ਰਹੇ ਕਿ ਪ੍ਰਾਰਥਨਾ ਨਹੀਂ ਕਰਦੇ ਉਹ ਦੇਖ ਰਹੇ ਆ ਹਸਬੰਡ ਔਰ ਵਾਈਫ ਇਹਨਾਂ ਦੋਵਾਂ ਹਾਂ ਬੀਬੀ ਬਿੰਦੂ ਸਾਡੀ ਸਾਈਡ ਵਾਲੀ ਪ੍ਰਭੂ ਜੀ ਕਹਿ ਰਹੇ ਨੂੰ ਬੋਲ ਕੇ ਤੇਰੀ ਰਾਤ ਦਿਨ ਦੀ ਪ੍ਰਾਰਥਨਾ ਤੇ ਹੈਗੀ ਆ ਤੇਰਾ ਦਿਲ ਤੇ ਦਿਮਾਗ ਤੇਰਾ ਦਿਲ ਔਰ ਦਿਮਾਗ ਉਲਟੀਆਂ ਸੋਚਾਂ ਨੂੰ ਸੋਚਦਾ ਸੱਪਾਂ ਦਾ ਜੋੜਾ ਵੇਖ ਰਿਹਾ ਪ੍ਰਭੂ ਜੀ ਕਹਿ ਰਹੇ ਕਿ ਤੂੰ ਨਹੀਂ ਆ ਡੇਬਲ ਤੈਨੂੰ ਦਿਮਾਗ ਦੇ ਵਿੱਚ ਪਾ ਕੇ ਪਰੇਸ਼ਾਨ ਕਰਦਾ ਜੀਵਨ ਸਾਥੀ ਨੂੰ ਛੂ ਪਰਿਵਾਰ ਨੂੰ ਛੂ ਪ੍ਰਭੂ ਜੀ ਕਹਿ ਰਹੇ ਆਪਣੇ ਘਰ ਵਾਲੇ ਨੂੰ ਛੂ ਮੈਂ ਕਰਦੀਆਂ ਚੀਜ਼ਾਂ ਨੂੰ ਪ੍ਰਭੂ ਜੀ ਕਹਿ ਰਹੇ ਵੇਖ ਰਿਹਾ ਜੋ ਨਹੀਂ ਹੋ ਰਿਹਾ ਬੱਚਿਆਂ ਨੂੰ ਪ੍ਰਭੂ ਜੀ ਕਰਕੇ ਬੇਹੱਦ ਦੁਸ਼ਟ ਆਤਮਾ ਤੰਗ ਕਰ ਰਿਹਾ ਸੱਪਾਂ ਦੇ ਜੋੜੇ ਵੇਖ ਰਿਹਾ ਉਹ ਨਜਾਇਜ਼ ਚੀਜ਼ਾਂ ਵੇਖ ਰਿਹਾ ਜਿਹੜੀਆਂ ਨਿਕਲ ਰਹੀਆਂ ਘਰਾਂ ਦੇ ਵਿੱਚੋਂ ਜੋ ਕੱਲੀਆਂ ਉਹ ਜਾ ਰਹੀਆਂ ਲੱਕ ਦੇ ਵਿੱਚ ਪ੍ਰਭੂ ਜੀ ਕਰਕੇ ਜਿਹਨਾਂ ਦੇ ਪੇਨ ਆ ਜਿਹਨਾਂ ਦੇ ਮੂੰਹ ਦੇ ਵਿੱਚ ਖਰਾਬੀ ਆ ਆਤਮਾ ਛੂਓ ਆਪਣੇ ਹੱਥ ਖੜੇ ਕਰਕੇ ਬਿਮਾਰੀ ਨੂੰ ਛੂਓ ਪਰਮੇਸ਼ਰ ਬਿਮਾਰੀ ਨੇ ਕਰਜ ਮੇਰੇ ਜੀਵਨ ਨੂੰ ਛੱਡ ਕੇ ਜਾਏ ਜੀਵਨ ਸਾਥੀ ਨੂੰ ਛੂਨਾ ਆਤਮਾ ਦੇ ਵਿੱਚ ਪ੍ਰਾਰਥਨਾ ਔਰ ਵਚਨ 'ਚ ਬੜੇ ਬੱਚਿਆਂ ਨੂੰ ਛੂਨਾ ਪ੍ਰਭੂ ਆਤਮਾ ਦੇ ਵਿੱਚ ਉਹ ਤੁਹਾਡੇ ਕੰਮਾਂ ਨੂੰ ਕਰ ਆਪਣੇ ਫਾਦਰ ਸਾਹਿਬ ਨੂੰ ਛੂਨਾ ਪ੍ਰਭੂ ਜਿੰਨਾ ਵੀ ਉਹਨਾਂ ਦੀ ਲਾਈਫ ਹੈ ਉਹ ਤੁਹਾਡੀ ਮਹਿਮਾ ਕਰਕੇ ਜਾਣ ਮੇਰੇ ਕੋਲ ਆਪਣੇ ਆਪ ਨੂੰ ਤੁਹਾਡੇ ਹੱਥ 'ਚ ਦੇਣਾ ਆਪਣੇ ਦੱਸ ਸਾਨੂੰ ਪ੍ਰਭੂ ਜਿੰਨੇ ਵੀ ਸਪਿਰਚੁਅਲ ਸੰਨ ਨੇ ਪ੍ਰਭੂ ਉਹਨਾਂ ਨੇ ਛੂਨਾ ਆਤਮਾ ਦੇ ਵਿੱਚ ਮੇਰੇ ਪਿਤਾ ਜਿਹੋਨਾ 14:14 ਅੰਗੀਕਾਰ ਕਰਨਾ ਬੰਦ ਨਹੀਂ ਕਰਨਾ ਤੁਸੀਂ ਰੋਜ਼ ਹੀ ਅੰਗੀਕਾਰ ਕਰਨਾ ਰੋਜ਼ ਹੀ ਮਾਫ਼ੀ ਮੰਗਣੀ ਹੈ ਭਜਨ ਸਹਿਤਾ 32 ਦੇ ਨਾਲ 52 ਦੇ ਨਾਲ ਚੈੱਕ 5:16 ਦੇ ਨਾਲ ਉਸ ਤੋਂ ਬਾਅਦ ਰਿਸੀਵ ਕਰਨਾ ਸਟਾਰਟ ਕਰੋ ਪ੍ਰਭੂ ਦੇ ਦੂਤ ਪ੍ਰਭੂ ਜੀ ਕਹਿ ਰਹੇ ਉਹਨਾਂ ਲੋਕਾਂ ਦੇ ਨਾਲ ਜਿਹੜੇ ਲੋਕ ਦੂਸਰੇ ਉੱਪਰ ਦਇਆ ਕਰਦੇ ਆ ਮੈਂ ਪ੍ਰਭੂ ਦੇ ਦੂਤ ਵੇਖ ਰਿਹਾ ਉਹਨਾਂ ਦੇ ਨਾਲ ਪ੍ਰਭੂ ਦੇ ਏਂਜਲ ਉਹਨਾਂ ਦੇ ਨਾਲ ਰਾਈਟ ਨਾਓ ਸਭ ਆਪਣੇ ਹੱਥ ਖੜੇ ਕਰੋ ਅੰਮ੍ਰਿਤਸਰ ਦੇ ਵਿੱਚ ਇੱਕ ਬੇਟੀ ਆ ਜਿਹਦੇ ਦਿਲ ਦੇ ਵਿੱਚ ਛੇਕ ਆ ਉਹ ਫੈਮਿਲੀ ਨੂੰ ਛੂਓ ਜਿੰਨੇ ਵੀ ਸ਼ੈਤਾਨ ਨੇ ਪਰਿਵਾਰ ਖਾਧੇ ਉਹਨਾਂ ਨੂੰ ਛੂਓ ਪਰਮੇਸ਼ੁਰ ਤੁਹਾਡੀ ਕੈਦ 'ਚੋਂ ਰਿਹਾਅ ਹੋ ਜਾਣ ਆਪਣੇ ਹੱਥ ਖੜੇ ਕਰੋ ਆਪਣੇ ਸਾਥੀਆਂ ਨੂੰ ਛੂਓ ਜਿਹੜੇ ਤੁਹਾਡੇ ਜਾ ਚੁੱਕੇ ਆ ਵਿਸ਼ਵਾਸ ਕਰੋ ਹੋ ਰਿਹਾ ਬਜ਼ੁਰਗਾਂ ਨੂੰ ਛੂਓ ਆਤਮਾ ਦੇ ਵਿੱਚ ਜੁੜਨਾ ਚਾਹੁੰਦਾ ਇਹਨਾਂ ਦੀਆਂ ਅੱਖਾਂ ਦੇ ਸਾਹਮਣੇ ਪੂਰਾ ਹੋ ਰਿਹਾ ਯਿਸੂ ਦੇ ਨਾਮ ਪੁਰਾਣੇ ਲੋਕ ਆ ਰਹੇ ਨੇ ਯਿਸੂ ਦੇ ਨਾਮ ਦੇ ਵਿੱਚ ਪੁਰਾਣੇ ਘਰ ਵੱਧ ਰਹੇ ਨੇ ਯਿਸੂ ਦੇ ਨਾਮ 'ਚ ਪੁਰਾਣੀਆਂ ਚੀਜ਼ਾਂ ਨਵੀਆਂ ਹੋ ਰਹੀਆਂ ਯਿਸੂ ਦੇ ਨਾਮ ਦੇ ਵਿੱਚ ਮੈਂ ਕਿਹਾ ਜਿੰਨੀਆਂ ਗੱਲਾਂ ਸੁਣੀਆਂ ਹੋ ਰਹੀਆਂ ਪਵਿੱਤਰ ਆਤਮਾ ਦੇ ਸਾਮਰਥੀ ਨਾਮ ਦੇ ਵਿੱਚ ਆਪਣੇ ਗੁੱਟਣਿਆਂ 'ਤੇ ਚਲੇ ਜਾਓ ਸਾਰੇ ਜੋ ਚੇਅਰ 'ਤੇ ਬੈਠੇ ਹੋ ਚੇਅਰ 'ਤੇ ਰਹਿਣਗੇ ਬਾਕੀ ਗੁੱਟਣਿਆਂ 'ਤੇ ਚਲੋ ਗੁੱਟਣਿਆਂ 'ਤੇ ਜਾ ਕੇ ਬੋਲੋ ਪਰਮੇਸ਼ਵਰ ਮੈਂ ਆਪਣੇ ਆਪ ਨੂੰ ਤੁਹਾਡੇ ਸਾਮਰਥੀ ਹੱਥ ਵਿੱਚ ਦੇਣਾ ਇਹ ਮੇਰੇ ਨਾਲ ਸਭ ਨਾਲ ਹੋ ਰਿਹਾ ਕਿ ਲੋਕ ਆ ਨਹੀਂ ਰਹੇ ਲੋਕ ਮੰਨ ਨਹੀਂ ਰਹੇ ਲੋਕ ਕਰ ਨਹੀਂ ਰਹੇ ਪਰਮੇਸ਼ਵਰ ਤੇਰੇ ਵਚਨ 'ਚ ਲਿਖਿਆ ਧਰਮੀ ਦਾ ਵੰਸ਼ ਬਚਾਇਆ ਜਾਏਗਾ ਯਹਾਵਾ ਮੇਰਾ ਚਰਵਾਹਾ ਮੁਝੇ ਗੱਟੀ ਰਹੇਗੀ ਤੂੰ ਬਚ ਤੇਰੇ ਨਾਲ ਤੇਰਾ ਘਰਾਣਾ ਬਚਾਇਆ ਜਾਏਗਾ ਰਿਸੀਵ ਰਿਸੀਵ ਕਰੋ ਰਿਸੀਵ ਕਰੋ ਆਮੀਨ ਬੋਲ ਕੇ ਰਿਸੀਵ ਕਰੋ ਆਮੀਨ ਆਮੀਨ ਆਮੀਨ
ਬਾਈਬਲ ਦੀਆਂ ਆਇਤਾਂ ਨੂੰ ਖੋਲ੍ਹਣਾ ਸ਼ੁਰੂ ਕਰੋ, ਮੰਗਣਾ ਸ਼ੁਰੂ ਕਰੋ। ਰਾਈਟ ਗ੍ਰੇਟਨੈਸ ਪ੍ਰਭੂ ਜੀ ਕਹਿ ਰਹੇ ਕਿ ਉਹਨਾਂ ਦੇ ਜੀਵਨ 'ਚ ਪੜ੍ਹ ਰਹੀ, ਜਿਹੜੇ ਲੋਕ ਰਾਈਟ ਰਾਈਟ ਵਿੱਚ ਸਹੀ ਚੱਲ ਰਹੇ ਆ। ਰਾਈਟ ਗ੍ਰੇਟਨੈਸ ਸਪਿਰਿਟ ਏਬਲ ਰੌਂਗ ਆ। ਰਾਈਟ ਗ੍ਰੇਟਨੈਸ ਪਰਮੇਸ਼ਵਰ ਦਾ ਆਤਮਾ ਔਰ ਪਰਮੇਸ਼ਵਰ ਦਾ ਵਚਨ ਆ। ਬੈਸਬਾਜੀ ਦੀ ਆਤਮਾ ਜਾਏ, ਆਈ ਕਮਾਂਡ ਯੂ ਯਿਸੂ ਦੇ ਨਾਮ ਦੇ ਵਿੱਚ ਸ਼ਿਫਾ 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 ਰਬੇ ਸ਼ਿਫਾ ਸ਼ਿਫਾ। ਸਾਰੀ ਮਹਿਮਾ ਸਾਰਾ ਆਦਰ ਤੁਹਾਨੂੰ ਦੇਵਾਂ ਯਿਸੂ ਕੇ ਨਾਮੇ। ਸਭ ਬੋਲੇ ਆਮੀ ਆਮੀ ਆਮੀ। ਕੰਗ੍ਰੈਚੁਲੇਸ਼ਨ, ਸਭ ਨੂੰ ਵਧਾਈ ਦਿਓ। ਕੰਗ੍ਰੈਚੁਲੇਸ਼ਨ, ਸਭ ਤਾਰੀਫ ਕਰੋ ਪਰਮੇਸ਼ਵਰ ਦੇ ਵਾਸਤੇ ਤਾਲੀਆਂ ਦੇ ਨਾਲ। ਧੰਨਵਾਦ ਧੰਨਵਾਦ। ਸ਼ਿਫਾ ਸ਼ਿਫਾ ਸ਼ਿਫਾ। ਸੱਜਣ ਆਪਣੀਆਂ ਅੱਖਾਂ ਨੂੰ ਬੰਦ ਕਰਾਂਗੇ। ਅੱਜ ਦੀ ਹੀਲਿੰਗ ਪ੍ਰੇਅਰ ਦੇ ਵਿੱਚ ਜਿੰਨੇ ਲੋਕਾਂ ਨੇ ਪ੍ਰੇਅਰ ਕੀਤੀ ਆ ਉਹ ਆਜ਼ਾਦ ਨੇ। ਜੋ ਸਿਖਾਇਆ ਗਿਆ ਇਹਨੂੰ ਤੁਹਾਨੂੰ ਚੇਤਾ ਭੁੱਲ ਜਾਂਦਾ, ਵੀਡੀਓ ਲਾ ਕੇ ਚੈੱਕ ਕਰੋ ਕੀ ਬੋਲਿਆ ਗਿਆ। ਜੇ ਤੁਸੀਂ ਚਰਚ ਲਈ ਸੀਰੀਅਸ ਨਹੀਂ, ਵੀਡੀਓ ਵੇਖਣ ਲਈ ਸੀਰੀਅਸ ਨਹੀਂ, ਬਾਈਬਲ ਖੋਲ੍ਹਣ ਲਈ ਸੀਰੀਅਸ ਨਹੀਂ, ਫਿਰ ਮੈਂ ਬੋਲਦਾ ਜਾਵਾਂਗਾ ਆਤਮਾ ਦੇ ਦੁਆਰਾ, ਤੁਸੀਂ ਕਰੋਗੇ ਨਹੀਂ ਤਾਂ ਹੋਏਗਾ ਨਹੀਂ। ਆਮੀ ਆਮੀ। ਸਭ ਜਣ ਆਪਣੀ ਆਈਜ਼ ਨੂੰ ਬੰਦ ਕਰਾਂਗੇ, ਆਵਾਜ਼ ਸਿੰਗਲ ਕਰਦੇ ਬੇਟੇ। ਆਤਮਾ ਚਰਚ ਵਿੱਚ ਵੇਖ ਰਿਹਾ ਜਿਹਨਾਂ ਦੇ ਮਨ ਸ਼ੱਕ ਔਰ ਡੌਟ ਪੈਂਦੇ, ਡੌਟ ਸ਼ੱਕ ਪੈਂਦਾ। ਪਰਮੇਸ਼ਰ ਦਾ ਆਤਮਾ ਕਰੇ ਕਿਸੇ ਵੱਲ ਧਿਆਨ ਨਾ ਦਿਓ, ਕੇਵਲ ਸਪਿਰਿਟ ਸ਼ੱਕ ਪਾਉਂਦਾ, ਦਿਮਾਗੀ ਟੈਨਸ਼ਨ ਦਿੰਦਾ। ਰਾਈਟ ਨਾਓ Jesus, free in the name of Jesus Christ. ਆਪਣੇ ਸਿਰ ਤੇ ਹੱਥ ਰੱਖੋ, ਅੱਜ ਦੇ ਵਚਨ ਨੂੰ ਮੰਗਣਾ ਸ਼ੁਰੂ ਕਰੋ। ਰੋਜ਼ ਦੀ ਰੋਟੀ, ਪ੍ਰਭੂ ਜੋ ਮੈਂ ਵਚਨ ਸੁਣਾ ਮੇਰੇ ਜੀਵਨ 100 ਗੁਣਾ ਫਲ ਆਏ। ਪਰਮੇਸ਼ਵਰ ਮੇਰਾ ਜੀਵਨ ਤੇਰੀ ਮਹਿਮਾ ਦੇ ਵਾਸਤੇ। ਮੈਂ ਅੱਜ ਵਰਸ਼ਿਪ ਕੀਤੀ ਖੁਦਾ, ਜੋ ਵਰਸ਼ਿਪ ਨੂੰ ਮੈਂ ਸੁਣਿਆ, ਮੈਂ ਬੇਹੱਦ ਆਨੰਦ ਨੂੰ ਫੀਲ ਕੀਤਾ ਆਪਣੀ ਲਾਈਫ ਦੇ ਅੰਦਰ। ਜੋ ਮੈਂ ਤੁਹਾਡੀ ਪਵਿੱਤਰ ਆਵਾਜ਼ ਨੂੰ ਸੁਣਿਆ ਆਪਣੇ ਅਗਵੇ ਦੇ ਦੁਆਰਾ, ਆਪਣੇ ਮੈਟਰ ਦੇ ਦੁਆਰਾ, ਆਪਣੇ ਦਾਸ ਦੇ ਦੁਆਰਾ, ਪਰਮੇਸ਼ਵਰ ਮੈਂ ਇਸ ਆਵਾਜ਼ 'ਤੇ ਵਿਸ਼ਵਾਸ ਕਰਦੀ ਹਾਂ ਪ੍ਰਭੂ। ਮੈਂ ਸ਼ੱਕ ਨਹੀਂ ਕਰਦੀ, ਸ਼ੱਕ ਸ਼ੈਤਾਨ ਕਰਦਾ ਔਰ ਸ਼ੈਤਾਨ ਸ਼ੁਰੂ ਤੋਂ ਮਨੁੱਖ ਕਰਦੀ ਹੈ ਮੇਰੇ ਪ੍ਰਭੂ। ਥੈਂਕ ਯੂ ਜੀਸਸ। ਪ੍ਰਭੂ ਜੀ, ਜੋ ਵੀ ਅੱਜ ਦਾ ਵਚਨ ਹੋਵੇ ਨਾ, ਜੀਵਨ 100 ਗੁਣਾ ਫਲ ਆਏ ਮੇਰੇ ਪਿਤਾ। ਅੱਜ ਸੁਪਰ ਡੁਪਰ ਜੋ ਐਕਸੀਲੈਂਟ ਵਰਸ਼ਿਪ ਨੂੰ ਸੁਣਿਆ, ਬਹੁਤ ਸਾਰੀ ਪ੍ਰੋਫੈਸੀ ਸੀ, ਬਹੁਤ ਸਾਰੀ ਅੰਨੇ ਭਾਸ਼ਾ ਦੇ ਦੁਆਰਾ ਪ੍ਰਭੂ ਤੁਸੀਂ ਆਪਣੇ ਦਾਸਾਂ ਦੇ ਇਹਨਾਂ ਭੇਤਾਂ ਨੂੰ ਪ੍ਰਗਟ ਕੀਤਾ। ਮੈਂ ਧੰਨਵਾਦ ਹੋ ਯਿਸੂ, ਧੰਨਵਾਦ ਯਿਸੂ ਕੇ ਨਾਮੇ। ਸਭ ਬੋਲੋ ਪਰਮੇਸ਼ਵਰ, ਜੋ ਮੈਂ ਵਚਨ ਸੁਣਾ ਮੇਰੇ ਜੀਵਨ ਦੇ ਅੰਦਰ ਤੁਹਾਡੀ ਮਹਿਮਾ ਬਣੇ। ਮੈਂ ਸੰਸਾਰ 'ਚੋਂ ਆਪਣੇ ਆਪ ਨੂੰ ਅਲੱਗ ਕਰਦੀ ਹਾਂ। ਤੇਰੇ ਵਚਨ 'ਚ ਲਿਖਿਆ ਅਬਰਾਹਮ ਔਰ ਲੂਤ ਜਦ ਤੱਕ ਅਲੱਗ ਨਹੀਂ ਹੋਏ ਤੁਸੀਂ ਉਹਨਾਂ ਨੂੰ ਦਰਸ਼ਨ ਨਹੀਂ ਦਿੱਤਾ। ਪਰਮੇਸ਼ਵਰ ਮੈਂ ਹਰੋ ਪਾਪ ਨੂੰ, ਹਰੋ ਨਫ਼ਰਤ ਨੂੰ, ਹਰੋ ਨਿੰਦਿਆ ਨੂੰ ਆਪਣੇ ਜੀਵਨ 'ਚੋਂ ਕਮਾਂਡ ਕਰਦੀ ਹਾਂ। ਮੈਂ ਸਭ ਦੇ ਨਾਲ ਪਿਆਰ ਕਰਾਂਗੀ, ਮੇਰੇ ਪਿਤਾ ਪਿਆਰ ਕਰਦਾ ਔਰ ਪਵਿੱਤਰ ਆਤਮਾ ਪਿਆਰ ਆ, ਔਰ ਮੈਂ ਆਪਣੇ ਜੀਵਨ ਦੇ ਅੰਦਰ ਆਤਮਾ ਦੇ ਫਲਾਂ ਨੂੰ ਐਂਟਰ ਕਰਦੀ ਹਾਂ। ਪਰਮੇਸ਼ਵਰ ਮੇਰੇ ਜੀਵਨ 'ਚ ਆਤਮਾ ਦੇ ਫਲ ਬੜ ਜਾਣ ਯਿਸੂ ਜੀ। ਸੀਮਾ ਨਾ ਖਾਤਾ ਨਾ ਮੈਂ ਸਿੱਖੇ ਨੇ, ਮੈਂ ਸ਼ੰਧਾ ਨਾ ਮਨਾ ਕਮਾ ਦੇ ਮੈਂ ਸਿੱਖਾ ਨਾ ਮੈਂ ਸੁਪਰ ਕਮੰਡੀ ਰੂਹ। ਪ੍ਰਭੂ ਜੀ ਕਹਿ ਰਹੇ ਕਿ ਕਿੰਨਾਂ ਨੂੰ ਤੰਗ ਕਰਦੀ ਹੈ, ਜੋ ਬਾਈਬਲ ਨਹੀਂ ਪੜ੍ਹਦੇ, ਜੋ ਦਇਆ ਨਹੀਂ ਕਰਦੇ, ਜਿਹਨੇ ਵਚਨ ਨੂੰ ਨਹੀਂ ਸੁਣਿਆ। ਔਰ ਬਾਈਬਲ ਹੀ ਹੈ ਜਿਹੜੀ ਤੁਹਾਨੂੰ ਹਰ ਇੱਕ ਪਲੈਨ ਦੇ ਰਹੀ ਆ। ਰਾਈਟ ਨਾਓ, ਰਾਈਟ ਸਾਈਡ, ਆਉਣ ਵਾਲਾ ਸਮਾਂ ਪ੍ਰਭੂ ਜੀ ਕਹਿ ਰਹੇ ਕਿ ਜਿਹੜੇ ਲੋਕ ਸੁਣਨਾ ਚਾਹੁੰਦੇ ਆ, ਦੋ ਗੱਲਾਂ ਪ੍ਰਭੂ ਜੀ ਕਹਿ ਰਹੇ ਕਿ ਹੋ ਰਹੀਆਂ, ਬਰਬਾਦੀ ਬੇਹੱਦ ਆ, ਦਿਮਾਗੀ ਟੈਨਸ਼ਨ ਬੇਹੱਦ ਆ, ਵੈਰੀ ਦਾ ਕੰਮ ਪੂਰੀ ਸਪੀਡ ਦੇ ਨਾਲ ਚੱਲ ਰਿਹਾ, ਬਹੁਤ ਜ਼ਿਆਦਾ ਐਕਸੀਡੈਂਟ ਪ੍ਰਭੂ ਜੀ ਕਹਿ ਰਹੇ ਕਿ ਹੋ ਰਹੇ ਨੇ। ਨੌਜਵਾਨ ਪ੍ਰਭੂ ਜੀ ਕਹਿ ਰਹੇ ਕਿ ਜਿੰਨੇ ਵੀ ਇਹ ਜਗ੍ਹਾ 'ਤੇ ਆ, ਆਪਣੇ ਘਰ ਵਿੱਚ ਬੈਠ ਕੇ ਪ੍ਰੇਅਰ ਕਰ ਲਈ, ਪ੍ਰਭੂ ਮੈਨੂੰ ਬਚਾ, ਮੇਰੇ ਉੱਪਰ ਦਇਆ ਕਰ, ਮੈਂ ਬਚ ਨਹੀਂ ਸਕਦਾ, ਪ੍ਰਭੂ ਤੇਰੀ ਦਇਆ ਮੈਨੂੰ ਬਚਾਏਗੀ। ਥੈਂਕ ਯੂ ਜੀਸਸ, ਧੰਨਵਾਦ।
ਇਹ ਮੈਂ ਸਭ ਤੋਂ ਪਹਿਲਾਂ ਪ੍ਰਭੂ ਜੀ ਕਰਕੇ ਆਪਣੀ ਪ੍ਰੇਰ ਵਧਾਉਣੀ ਰਿਪਕਾ ਤੇਰੀ ਲਿਵਾਜ ਹੈ ਪ੍ਰਭੂ ਜੀ ਕਰਕੇ ਤੂੰ ਫੇਮਸ ਬਣਨਾ ਚਾਹੁੰਦੀ ਹੈ ਕਿ ਮੈਂ ਫੇਮਸ ਬਣਾ ਪਰਮੇਸ਼ੁਰ ਦਾ ਆਤਮਾ ਕਹਿ ਰਿਹਾ ਸਭ ਤੋਂ ਪਹਿਲਾਂ ਧੰਨਵਾਦ ਕਰਨਾ ਸ਼ੁਰੂ ਕਰ ਦਇਆ ਕਰਨੀ ਸ਼ੁਰੂ ਕਰ ਮਾਫੀ ਮੰਗਣੀ ਸ਼ੁਰੂ ਕਰ ਤੇਰਾ ਦਾਦਾ ਪ੍ਰਭੂ ਜੀ ਕਰਕੇ ਬੇਹੱਦ ਤੇਰੇ ਨਾਲ ਪਿਆਰ ਕਰਦਾ ਪਰ ਮੈਂ ਤੇਰੇ ਨਾਲ ਪਿਆਰ ਕਰਦਾ ਮੈਨੂੰ ਸਭ ਤੋਂ ਜ਼ਿਆਦਾ ਜੋ ਪਿਆਰ ਕਰਦਾ ਵਾ ਤੇਰਾ ਡੈਡੀ ਹੈ ਪ੍ਰਭੂ ਜੀ ਕਰਕੇ ਜੋ ਮੇਰੇ ਨਾਲ ਬੇਹੱਦ ਪਿਆਰ ਕਰਦਾ ਔਰ ਖੁਦਾ ਦਾ ਆਤਮਾ ਕਹਿ ਰਿਹਾ ਕਿ ਵੇਖੋ ਇਹ ਰਿਪਕਾ ਕੱਲੀ ਲਈ ਵਾਜਨੀ ਹੈ ਮੈਂ ਆਪਣੇ ਦਾਸ ਨੂੰ ਬੇਹੱਦ ਪਿਆਰ ਕਰਦਾ ਮੇਰੀ ਮਹਿਮਾ ਨੂੰ ਕਰਦਾ ਔਰ ਮੇਰੇ ਕੰਮਾਂ ਨੂੰ ਕਰਨ ਤੋਂ ਬਿਨਾਂ ਕੁਛ ਨਹੀਂ ਕਰਦਾ ਖੁਦਾ ਦੇ ਦਾਸ ਦੀ ਆਵਾਜ਼ ਮੇਰੇ ਲਈ ਪ੍ਰਭੂ ਜੀ ਕਹਿ ਰਿਹਾ ਕਿ ਮੈਂ ਤੈਨੂੰ ਬਹੁਤ ਵੱਡੀ ਬਰਕਤ ਦਿੱਤੀ ਆ ਇਹ ਬੜੇਗੀ ਇਹ ਘਟੇਗੀ ਨਹੀਂ ਯਿਸੂ ਦੇ ਨਾਮ ਦੇ ਵਿੱਚ ਯਿਸੂ ਦੇ ਨਾਮ ਦੇ ਵਿੱਚ ਅਗਲੀ ਆਸ਼ਿਸ਼ ਪ੍ਰਭੂ ਕਰੇਗੇ ਤੂੰ ਵੀ ਵੱਡੀ ਹੈ ਜਿਹੜੇ ਲੋਕ ਸੁਣਦੇ ਮੈਂ ਪ੍ਰਭੂ ਜੀ ਕਹਿ ਰਿਹਾ ਕਿ ਗੱਡੀਆਂ ਦੀ ਗੱਲ ਨਹੀਂ ਕਰਦਾ ਘਰ ਦੀ ਗੱਲ ਨਹੀਂ ਕਰਦਾ ਪ੍ਰਭੂ ਜੀ ਕਹਿ ਰਿਹਾ ਕਿ ਉਹ ਬਲੈਸਿੰਗਸ ਤੂੰ ਦੇਖੇਗਾ ਤੂੰ ਹੈਰਾਨ ਹੋਏਗਾ ਯਿਸੂ ਦੇ ਨਾਮ ਦੇ ਵਿੱਚ ਜਿੰਨੇ ਵੀ ਲੋਕ ਪ੍ਰਭੂ ਕਹਿ ਰਹੇ ਕਿ ਤੇਰਾ ਵਿਰੋਧ ਕਰਦੇ ਆ ਉਹ ਤੇਰੇ ਨਾਲ ਮਿਲ ਕੇ ਸੇਵਾ ਕਰਨਗੇ ਜਿਹੜੇ ਲੋਕ ਸੁਣਦੇ ਜਿੰਨੇ ਵੀ ਲੋਕ ਤੈਨੂੰ ਛੱਡ ਕੇ ਗਏ ਆਉਣਗੇ ਤੇਰੇ ਨਾਲ ਔਰ ਜਿੰਨੇ ਲੋਕਾਂ ਨੇ ਤੈਨੂੰ ਬੁਰਾ ਬੋਲਿਆ ਉਹੀ ਲੋਕ ਤੇਰੇ ਨਾਲ ਮਿਲ ਕੇ ਖੁਦਾ ਦੀ ਮਹਿਮਾ ਕਰਨਗੇ ਜਿਹੜੇ ਲੋਕ ਸੁਣਦੇ ਆ ਰਿਸੀਵ ਕਰੋ ਰਿਸੀਵ ਕਰੋ ਰਿਸੀਵ ਕਰੋ ਤੁਹਾਡੇ ਵੀ ਵਿਰੋਧ ਵਿੱਚ ਜਿਹੜੇ ਆ ਤੁਹਾਡੇ ਨਾਲ ਵੀ ਉਦਾ ਹੋਏਗਾ ਔਰ ਮਾਫੀ ਮੰਗ ਲਾ ਤੇ ਜਪ ਯਿਸੂ ਦਾ ਨਾਮ ਐਸਾ ਵੇਲਾ ਫੇਰ ਨਹੀਂ ਮਿਲੇਗਾ ਆਪਣੇ ਆਪ ਨੂੰ ਮੇਰੇ ਹੱਥ 'ਚ ਦੇ ਮੇਰਾ ਮਨ ਬੇਹੱਦ ਪ੍ਰਸੰਨ ਹੈ ਕਿ ਤੂੰ ਮੇਰਾ ਬੱਚਾ ਵਾ ਔਰ ਮੇਰੀ ਮਹਿਮਾ ਕਰਨ ਤੋਂ ਬਿਨਾਂ ਤੂੰ ਕੁਛ ਨਹੀਂ ਕਰਦਾ ਤੇਰੇ ਘਰ ਦੇ ਚਫੇਰੇ ਪ੍ਰਭੂ ਜੀ ਕਹਿ ਰਿਹਾ ਕਿ ਮੈਂ ਸਵਰਗ ਦੂਤਾਂ ਦੇ ਪੈਰੇ ਲਾ ਦਿੱਤੇ ਆ ਭਜਨ ਸਹਿਤਾ 34:7 ਦੇ ਨਾਲ 7 ਦਿਨ ਦਾ ਫਾਸਟਿੰਗ ਵਚਨ ਪ੍ਰੇਰ ਆਗਿਆਕਾਰੀ ਔਰ ਵਫਾਦਾਰੀ ਮੰਗਣ ਤੋਂ ਬਿਨਾਂ ਕੋਈ ਕੰਮ ਨਹੀਂ ਕਰਨਾ ਹੁਣ ਦੇਖੋ ਪਰਮੇਸ਼ੁਰ ਦਾ ਮਸਾ ਡਬਲ ਹੋ ਰਿਹਾ ਜਿੰਨੇ ਲੋਕ ਸੁਣਦੇ ਥੈਂਕ ਯੂ ਜੀਸਸ ਧੰਨਵਾਦ ਕਰਦਾ ਦੋ ਲੋਕ ਪ੍ਰਭੂ ਕਰਕੇ ਜੋ ਇਹ ਜਗ੍ਹਾ ਦੇ ਬਜ਼ੁਰਗ ਨੇ ਜਿੰਨੇ ਵੀ ਲੋਕ ਇਹ ਜਗ੍ਹਾ ਤੇ ਬੈਠੇ ਆ ਆਪਣੇ ਘਰਾਂ ਵਿੱਚ ਵੀ ਇਹਨਾਂ ਨੂੰ ਪ੍ਰਾਰਥਨਾ ਵਿੱਚ ਯਾਦ ਰੱਖਣਾ ਕੁੱਤਾ ਸੂਰ ਇਹਨਾਂ ਦੋਨਾਂ ਦੇ ਮਗਰ ਪਿਆ ਹੱਥ ਧੋ ਕੇ ਕਿ ਮੈਂ ਮਾਰਨਾ ਇਹਨਾਂ ਨੂੰ ਮੌਤ ਕਰਨੀ ਇਹਨਾਂ ਦੀ ਔਰ ਪ੍ਰਭੂ ਜੀ ਕਹਿ ਰਹੇ ਕਿ ਜੇ ਤੁਸੀਂ ਪ੍ਰਾਰਥਨਾ 'ਚ ਇਹਨਾਂ ਨੂੰ ਯਾਦ ਰੱਖੋਗੇ ਉਹ ਚੀਜ਼ਾਂ ਪ੍ਰਭੂ ਜੀ ਕਹਿ ਰਹੇ ਕਿ ਟਲ ਰਹੀਆਂ ਵਾ ਉਹ ਸ਼ਰਮਿੰਦਾ ਹੋ ਰਿਹਾ ਜਿੰਨੇ ਲੋਕ ਸੁਣਦੇ ਆ ਇਹਨਾਂ ਬਜ਼ੁਰਗਾਂ ਨੂੰ ਦੁਆ 'ਚ ਯਾਦ ਰੱਖਣਾ ਆਪਣੇ ਦਾਸ ਨੂੰ ਆਪਣੀਆਂ ਫੈਮਲੀਆਂ ਨੂੰ ਕਿਉਂਕਿ ਆਪਾਂ ਇੱਕ ਦੂਸਰੇ ਲਈ ਪ੍ਰੇਅਰ ਕਰਾਂਗੇ ਆਪਾਂ ਸੁਰੱਖਿਆ ਦੇ ਕਬਜ਼ ਦੇ ਵਿੱਚ ਹਾਂ ਸਭ ਬੋਲੇ ਆਮੀ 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 ਸਾਰੀ ਮਹਿਮਾ ਸਾਰਾ ਆਦਰ ਤੁਹਾਨੂੰ ਪ੍ਰਭੂ ਅੱਜ ਦੀ ਸੁਪਰ ਮੈਸੇਜ ਲਈ ਧੰਨਵਾਦ ਕਰਦੇ ਥੈਂਕ ਯੂ ਜੀਸਸ ਧੰਨਵਾਦ ਯਿਸੂ ਕੇ ਨਾਮ ਮੇ ਆਮੀ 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 ਅੱਜ ਦਾ ਮੈਸੇਜ ਚੇਂਜ ਹੋ ਰਿਹਾ ਮੇਰਾ ਪ੍ਰਭੂ ਜੀ ਕਹਿ ਰਹੇ ਕਿ ਯਸ਼ਾਇਆ 3:16 ਖੋਲ ਤੇ ਪੜ੍ਹ ਸਭ ਕੋਲੋਂ ਯਸ਼ਾਇਆ 3:16 ਅੱਜ ਦਾ ਮੈਸੇਜ ਬੜਾ ਬੈਸਟ ਆ ਔਰ ਬੜਾ ਡਿਫੀਕਲਟ ਹੈ ਜਿਹਦੇ ਨੂੰ ਧਿਆਨ ਦੇ ਕੇ ਸੁਣੋ ਕਿੰਨੇ ਲੋਕ ਜਿਹੜੇ ਲਾਉਣ ਪਾਉਣ ਨੂੰ ਪਿਆਰ ਕਰਦੇ ਆ ਮੈਂ ਲਾਉਣ ਪਾਉਣ ਤੋਂ ਬਿਨਾਂ ਨਹੀਂ ਰਹਿ